ਪੰਜਾਬ ਵਿੱਚ ਦਿਨ ਬ ਦਿਨ ਪਾਣੀ ਦਾ ਪੱਧਰ ਹੇਠਾਂ ਡਿੱਗਦਾ ਜਾ ਰਿਹਾ ਹੈ। ਸਮੇਂ ਸਮੇਂ ਤੇ ਸਰਕਾਰਾਂ ਵੀ ਜਾਗਰੂਕਤਾ ਫੈਲਾ ਰਹੀਆਂ ਹਨ। ਸੰਗਰੂਰ ਵਿੱਚ ਕਿਸਾਨ ਅਮਰੀਕ ਸਿੰਘ ਨੇ ਝੋਨੇ ਦੀ ਫਸਲ ਦੀ ਸਿੱਧੀ ਬਿਜਾਈ ਕੀਤੀ, ਜਿਸ ਨਾਲ ਪਾਣੀ ਦੀ ਬਚਤ ਹੋ ਸਕੇ। ਸੰਗਰੂਰ ਦੇ ਖੇਤੀਬਾੜੀ ਵਿਭਾਗ ਵੱਲੋਂ ਝੋਨੇ ਦੀ ਸਿੱਧੀ ਬਿਜਾਈ ਕੀਤੀ ਗਈ, ਜੋ ਕਿ ਬਿਨਾਂ ਪਾਣੀ ਦੇ ਕੀਤੀ ਜਾਂਦੀ ਹੈ। ਇਸ ਮੌਕੇ ਸੰਗਰੂਰ ਤੋਂ ਅਜੀਤ ਦੇ ਪੱਤਰਕਾਰ ਹਰਸ਼ ਕੌਸ਼ਲ ਦੇ ਨਾਲ ਗੱਲਬਾਤ ਕਰਦਿਆਂ ਕਿਸਾਨ ਅਮਰੀਕ ਸਿੰਘ ਨੇ ਦੱਸਿਆ ਕਿ ਉਨ੍ਹਾਂ ਨੇ 12 ਏਕੜ ਲਈ ਝੋਨੇ ਦੀ ਸਿੱਧੀ ਬਿਜਾਈ ਕੀਤੀ ਹੈ ਅਤੇ ਉਨ੍ਹਾਂ ਨੂੰ ਇਸ ਦਾ ਕਾਫੀ ਲਾਭ ਹੋਇਆ ਹੈ। ਉਨ੍ਹਾਂ ਨੇ ਇਸ ਬਾਰੇ ਦੇ ਵਿੱਚ ਹੋਰ ਕੀ ਕਿਹਾ, ਆਓ ਸੁਣਦੇ ਹਾਂ। ਇਹਦੇ ਸਾਨੂੰ ਫਾਇਦਾ ਇਹ ਲੱਗ ਰਿਹਾ ਹੈਗਾ ਕਿ ਇੱਕ ਤਾਂ ਕੱਦੂ ਦਾ ਖਰਚਾ ਬਚ ਰਿਹਾ ਹੈਗਾ, ਦੂਜਾ ਜਿਹੜਾ ਲੇਬਰ 3000 ਏਕੜ ਦਾ ਲੈਂਦੀ ਸੀ ਉਹ ਬਚ ਗਿਆ, ਕੁੱਲ ਮਿਲਾ ਕੇ ਲਾ ਲਓ ਵੀ 5000 ਏਕੜ ਮਗਰ ਸਾਨੂੰ ਇਹਦਾ ਫਾਇਦਾ ਹੋ ਰਿਹਾ। ਅਤੇ ਕਿਸ ਤਰ੍ਹਾਂ ਖੜੀ ਹੈ ਫਸਲ ਜੀ? ਦੂਜੀ ਫਸਲ ਨੂੰ ਬਿਹਤਰ ਖੜੀ ਹੈਗੀ, ਕੋਈ ਬਿਮਾਰੀ ਨਹੀਂ ਆਈ ਅਤੇ ਕੋਈ ਹਮਲਾ ਨਹੀਂ ਹੋਇਆ ਕੀੜੇ ਮਕੌੜੇ ਦਾ। ਕਿੰਨਾ ਖੇਤ ਲਾਇਆ ਤੁਸੀਂ? ਇਹ ਆਪਾਂ ਲਾਇਆ ਜੀ 12 ਕਿੱਲੇ। ਇਸ ਮੌਕੇ ਅਧਿਕਾਰੀਆਂ ਨੇ ਦੱਸਿਆ ਕਿ ਝੋਨੇ ਦੀ ਸਿੱਧੀ ਲਵਾਈ ਨਾਲ ਪਾਣੀ ਦੀ ਬਚਤ ਤਾਂ ਹੁੰਦੀ ਹੈ, ਉੱਥੇ ਇਸ ਦੇ ਨਾਲ ਨਾਲ ਲੇਬਰ ਦੀ ਬਚਤ ਵੀ ਹੁੰਦੀ ਹੈ। ਇਸ ਤਰ੍ਹਾਂ 35% ਪਾਣੀ ਦੀ ਬਚਤ ਹੁੰਦੀ ਹੈ। ਅਜਿਹੀ ਬਿਜਾਈ ਨਾਲ ਫਸਲ ਵੀ ਵਧੀਆ ਹੁੰਦੀ ਹੈ। ਜਿਸ ਤਰ੍ਹਾਂ ਕਿ ਆਪਾਂ ਦੇਖ ਹੀ ਰਹੇ ਹਾਂ ਫੀਡ ਦੇ ਵਿੱਚ, ਆਪਾਂ ਕਿਵੇਂ ਦਾ ਮਾਇਨਾ ਕੀਤਾ ਹੈਗਾ, ਜਿਹੜੀ ਡਾਇਰੈਕਟ ਸੋਇੰਗ ਆਫ ਰਾਈਸ ਆ ਆਪਣੇ ਜੀਰੀ ਦੀ ਸਿੱਧੀ ਬਿਜਾਈ, ਇਹਦੇ ਵਿੱਚ ਦੋ ਤਾਂ ਮੇਨ ਇਹਦੇ ਫਾਇਦੇ ਇਹੀ ਨੇ, ਇੱਕ ਤਾਂ ਇਹਦੇ ਵਿੱਚ ਲੇਬਰ ਦੀ ਜਿਹੜੀ ਬੱਚਤ ਆ ਉਹ ਬਹੁਤ ਜ਼ਿਆਦਾ ਆ, ਅਤੇ ਦੂਸਰਾ ਜਿਹੜਾ ਪਾਣੀ ਦੀ ਉਹ ਅਸੀਂ 30-35% ਜਿਹੜਾ ਪਾਣੀ ਆ ਉਹ ਆਮ ਮਤਲਬ ਰਵਾਇਤੀ ਜਿਹੜੀ ਅਸੀਂ ਫਸਲ ਬੀਜਦੇ ਹਾਂ ਜੀਰੀ ਦੀ ਉਹਦੇ ਨਾਲੋਂ ਘੱਟ ਖਰਚ ਹੁੰਦੀ ਆ। ਅਤੇ ਬਾਕੀ ਰਹੀ ਗੱਲ ਖਰਚੇ ਦੀ, ਖਰਚਾ ਇਹਦਾ ਤਕਰੀਬਨ 5000 ਰੁਪਇਆ ਜਿਹੜਾ ਪ੍ਰਤੀ ਏਕੜ ਆ, ਇਹਦਾ ਖਰਚਾ ਮਤਲਬ DSR 'ਤੇ ਮਤਲਬ ਘੱਟ ਮਤਲਬ ਆਉਂਦਾ। ਜਦਕਿ ਤੁਸੀਂ ਆਪਾਂ ਖੇਤ ਦੇ ਵਿੱਚ ਦੇਖਿਆ ਇਹਦੇ ਵਿੱਚ ਸਪੇਸਿੰਗ ਲਾਈਨਾਂ ਦੇ ਵਿੱਚ ਹੋਣ ਕਰਕੇ ਮਤਲਬ ਬਿਜਾਈ ਹੈ ਜਿਹੜੀ ਲਾਈਨਾਂ 'ਚੋਂ ਬੀਜਣ ਕਰਕੇ ਜਿਹੜੀ ਹਵਾ ਅਤੇ ਧੁੱਪ ਆ ਉਹ ਪ੍ਰੋਪਰ ਇਸ ਨੂੰ ਲੱਗਦੀ ਹੈ, ਅਤੇ ਇਸ ਕਰਕੇ ਇਹਦੀ ਜਿਹੜੀ ਗਰੋਥ ਆ ਉਹ ਬੜੀ ਅੱਛੀ ਗਰੋਥ ਆ। ਈਵਨ ਕਿ ਜਿਹੜੀ ਆਮ ਰਵਾਇਤੀ ਢੰਗ ਨਾਲ ਮਤਲਬ ਜੀਰੀ ਅਸੀਂ ਲਾਈ ਆ ਉਹਦੇ ਨਾਲ ਵੀ ਇਹਦੇ ਵਿੱਚ ਅੱਛੀ ਗਰੋਥ ਆ। ਇਹ ਜਿਹੜੀ ਫਸਲ ਆ ਇਹ 2 ਮਹੀਨੇ ਦੀ ਮਤਲਬ ਫਸਲ ਆ, ਕੋਈ ਇਹਦੇ ਵਿੱਚ ਕਿਸੇ ਕਿਸਮ ਦਾ ਮਤਲਬ ਵੀ ਕੋਈ ਹਾਲੇ ਵੇਦ ਨਹੀਂ ਹੈ, ਕੋਈ ਕੀੜੇ ਮਕੌੜੇ ਦਾ ਜਾਂ ਬਿਮਾਰੀ ਦਾ ਹਮਲਾ ਨਹੀਂ ਲੱਗਿਆ ਹੋਇਆ। ਜ਼ਿਮੀਂਦਾਰ ਨੇ ਇਹ ਤਕਰੀਬਨ 60 ਦਿਨਾਂ ਦੀ ਫਸਲ ਹੋ ਚੁੱਕੀ ਆ। ਜ਼ਿਮੀਂਦਾਰ ਨੇ ਰੇਹ ਆ ਜਿਹੜਾ ਉਹ ਆਪਣਾ 130 ਕਿਲੋ ਉਹਦੇ 'ਚ ਯੂਰੀਆ ਖਾਦ ਆ ਉਹ ਪੂਰਾ ਕਰ ਲਿਆ ਗਿਆ। ਅਤੇ ਬਾਕੀ ਇਹਦਾ ਫਾਇਦਾ ਇਹ ਵੀ ਆ, ਜਿਸ ਤਰ੍ਹਾਂ ਜੁਲਾਈ ਮਹੀਨੇ ਦੇ ਵਿੱਚ ਇਸ ਵਾਰੀ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ ਨੇ, ਇਹਦੇ ਵਿੱਚ ਮਤਲਬ ਜਿਹੜਾ ਹੈਗਾ ਪਰਕੋਲੇਸ਼ਨ ਕਰਕੇ, ਕਿਉਂਕਿ ਇਹਦੇ ਵਿੱਚ ਜਿਹੜੇ ਪੋਰਸ ਨੇ ਉਹ ਹੋਣ ਕਰਕੇ ਜਿਹੜਾ ਇਹਦੇ 'ਚ ਪਾਣੀ ਆਉਂਦਾ ਬਾਰਿਸ਼ ਦਾ ਪਾਣੀ ਆ ਉਹ ਮਤਲਬ ਥੱਲੇ ਚਲਾ ਜਾਂਦਾ, ਅਤੇ ਇਹਦਾ ਇਹ ਵੀ ਬੜਾ ਵੱਡਾ ਫਾਇਦਾ ਵੀ ਜਿਹੜਾ ਇਹਦਾ ਮੀਂਹ ਦਾ ਪਾਣੀ ਆ ਉਹ ਇਹ ਥੱਲੇ ਜ਼ਮੀਨ ਦੇ ਵਿੱਚ ਚਲਾ ਜਾਂਦਾ, ਗਿਰ ਜਾਂਦਾ, ਅਤੇ ਉਹਦੇ ਨਾਲ ਜਿਹੜਾ ਸਾਡਾ ਪਾਣੀ ਦਾ ਲੈਵਲ ਆ ਉਹ ਉੱਤੇ ਆਉਣ ਦੀ ਵੀ ਸੰਭਾਵਨਾ ਹੈਗੀ। ਅਗਰ ਇਸੇ ਤਰ੍ਹਾਂ ਹੀ ਕਿਸਾਨ ਖੇਤੀ ਦੇ ਨਵੇਂ ਢੰਗ ਅਪਣਾਉਂਦੇ ਰਹਿਣ ਤਾਂ ਖੇਤੀਬਾੜੀ ਖੁਸ਼ਹਾਲ ਹੋ ਸਕਦੀ ਹੈ। ਇਸ ਤਰ੍ਹਾਂ ਫਸਲ ਦੀ ਸਿੱਧੀ ਬਿਜਾਈ ਦੇ ਨਾਲ ਲੇਬਰ ਦੇ ਵਾਧੂ ਖਰਚ ਦਾ ਭਾਰ ਵੀ ਕਿਸਾਨ ਦੇ ਮੋਢਿਆਂ ਉੱਪਰੋਂ ਹੌਲਾ ਹੁੰਦਾ ਹੈ। ਇਹਦਾ ਦੂਸਰੀ ਜੀਰੀ ਨਾਲੋਂ ਬਿਲਕੁਲ ਵੀ ਕੋਈ ਫਰਕ ਨਹੀਂ ਹੈ, ਕੋਈ ਇਹਦੇ ਝਾੜ ਦੇ ਵਿੱਚ ਫਰਕ ਨਹੀਂ ਪੈਣਾ। ਜ਼ਿਆਦਾ ਕਿ ਇਸ ਦਾ ਮਤਲਬ ਵੀ ਜਦੋਂ ਇਸ ਵਾਰੀ ਦੇ ਹਿਸਾਬ ਨਾਲ ਫੀਲਡ ਦੇ ਵਿੱਚ ਵਿਜਿਟ ਕਰਨ ਦੇ ਮੁਤਾਬਕ ਦੇਖਿਆ ਗਿਆ ਵੀ ਇਹਦੀ ਜਿਹੜਾ ਮਤਲਬ ਵੀ ਗਰੋਥ ਅਤੇ ਵਿਗਰ ਹੈ, ਇਹਦੀ ਹੈਲਥ ਆ ਜਿਹੜੀ ਮਤਲਬ ਵੀ ਡਾਇਰੈਕਟ ਸੋਇੰਗ ਆਫ ਰਾਈਸ ਦੀ ਉਹ ਦੂਸਰੀ ਮਤਲਬ ਵੀ ਕ੍ਰੋਪ ਨਾਲੋਂ ਬਹੁਤ ਅੱਛੀ ਹੈ, ਕਿਉਂਕਿ ਇਹਨੂੰ ਹਵਾ ਅਤੇ ਜਿਹੜੀ ਲਾਈਟ ਵਗੈਰਾ ਰੋਸ਼ਨੀ ਵਗੈਰਾ ਉਹ ਇਹਨੂੰ ਪ੍ਰੋਪਰ ਮਿਲਦੀ ਆ, ਉਸ ਕਰਕੇ ਇਹਦਾ ਬੂਟੇ ਦਾ ਬੂਝਾ ਜਿਹੜਾ ਉਹ ਬੜੀ ਅੱਛੀ ਗਰੋਥ ਹੈ। ਅਤੇ ਇਸ ਤਰ੍ਹਾਂ ਲੱਗ ਰਿਹਾ ਵੀ ਇਸ ਦਾ ਝਾੜ ਆ ਆਮ ਰਵਾਇਤੀ ਮਤਲਬ ਵੀ ਜਿਹੜੀ ਬਿਜਾਈ ਨਾਲੋਂ ਇਹਦਾ ਝਾੜ ਆ ਇਸ ਵਾਰੀ ਵੱਧ ਰਹਿਣ ਦੀ ਸੰਭਾਵਨਾ। ਹਾਂ, ਇੱਕ ਆਮ ਤੌਰ 'ਤੇ ਇਹ ਕੀਤਾ ਗਿਆ ਵੀ ਇਸ ਵਾਰੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਅਤੇ ਕਿਸਾਨ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਮਤਲਬ ਵੀ ਕੁਛ ਦਵਾਈਆਂ ਮਤਲਬ ਵੀ ਜੀਰੀ ਦੀ ਫਸਲ 'ਤੇ ਖਾਸ ਕਰਕੇ ਬਾਸਮਤੀ 'ਤੇ ਉਹਨਾਂ ਦਾ ਬੈਨ ਲਾਇਆ ਗਿਆ ਵੀ ਜਿਸ ਤਰ੍ਹਾਂ ਕਿ ਟ੍ਰਾਈ ਸਾਈਕਲੋਜੋਲ ਦਵਾਈ ਹੈ, ਇਸੇ ਤਰ੍ਹਾਂ ਹੀ ਥਾਇਮਥੋਕਸਮ ਹੈ ਅਤੇ ਟ੍ਰਾਈਜੋਫੋਸ ਦਵਾਈ ਹੈ ਜਾਂ ਐਸੀਫੇਟ ਦਵਾਈ ਹੈਗੀ ਆ ਜਾਂ ਕਾਰਬੈਂਡਜਮ ਦਵਾਈ ਹੈ, 5 ਦਵਾਈਆਂ ਨੇ ਜਿਨ੍ਹਾਂ ਦਾ ਕਿ ਮਤਲਬ ਵੀ ਖਾਸ ਕਰਕੇ ਬਾਸਮਤੀ ਦੀ ਫਸਲ 'ਤੇ ਇਹਨਾਂ ਦਾ ਬਿਲਕੁਲ ਬੈਨ ਲਾਇਆ ਹੋਇਆ, ਕਿਉਂਕਿ ਇਹਨਾਂ ਦਾ ਜਿਹੜਾ ਅੰਸ਼ ਨੇ ਉਹ ਫਸਲ ਦੇ ਵਿੱਚ ਚੌਲਾਂ ਦੇ ਵਿੱਚ ਰਹਿ ਜਾਂਦੇ ਆ, ਜਿਸ ਕਰਕੇ ਸਾਨੂੰ ਐਕਸਪੋਰਟ ਕਰਨ ਦੇ ਵਿੱਚ, ਨਿਰਯਾਤ ਕਰਨ ਦੇ ਵਿੱਚ ਉਹ ਪ੍ਰੋਬਲਮ ਆਉਂਦੀ ਆ। ਅਤੇ ਇੱਕ ਦੂਸਰਾ ਜਿਹੜਾ ਮੈਂ ਮਤਲਬ ਵੀ ਇਹਦੇ ਸਪਰੇਆਂ ਦੇ ਬਾਬਤ ਕਹਿਣਾ ਚਾਹੁੰਦਾ, ਆਮ ਕਰਕੇ ਕਿਸਾਨ ਕੀ ਹੁੰਦਾ ਕੁਛ ਸਿੰਥੈਟਿਕ ਦਵਾਈਆਂ ਜਿਵੇਂ ਸਾਈਪਰਮੈਥਰੀਨ, ਡੈਲਟਾ ਮੈਥਰੀਨ ਜਾਂ ਫੈਨਵਲ ਰੇਟ ਦਵਾਈਆਂ ਨੇ ਜਿਹੜੀਆਂ ਕਿ ਖੁਸ਼ਕ ਦਵਾਈਆਂ ਨੇ, ਇਹਨਾਂ ਦੀ ਮਤਲਬ ਵੀ ਸਪਰੇਅ ਆ ਜਿਹੜੀ ਉਹ ਜੀਰੀ ਦੇ ਉੱਤੇ ਕਰਦੇ ਆ, ਇਹਨਾਂ ਦੀ ਸਪਰੇਅ ਬਿਲਕੁਲ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹਦੇ ਨਾਲ ਜਿਹੜੇ ਆਪਣੇ ਟਿੱਡਿਆਂ ਦਾ ਹਮਲਾ ਉਹਦੀ ਮਤਲਬ ਵੀ ਜਿਹੜੀ ਗਿਣਤੀ ਆ ਉਹ ਵੱਧ ਜਾਂਦੀ ਆ,
ਉਹਦਾ ਸੁਭਾਵੀ ਹਮਲਾ ਜਿਹੜਾ ਉਹ ਵੱਧ ਹੁੰਦਾ ਹੈ। ਇਸ ਕਰਕੇ ਕਿਸਾਨਾਂ ਨੂੰ ਮਤਲਬ ਇਹ ਸਲਾਹ ਦਿੱਤੀ ਜਾਂਦੀ ਹੈ ਵੀ ਸਿੰਥੈਟਿਕ ਪੈਰਾਥਾਈਡ ਜਿਹੜੀਆਂ ਦਵਾਈਆਂ ਨੇ ਉਹਨਾਂ ਦੀ ਵਰਤੋਂ ਨਾ ਕਰਨ, ਬਾਕੀ ਸਮੇਂ ਸਮੇਂ 'ਤੇ ਆਪਣੇ ਖੇਤਾਂ ਦਾ ਦੌਰਾ ਕਰਨ, ਅਗਰ ਕੋਈ ਬਿਮਾਰੀ ਜਾਂ ਕਿਸੇ ਕੀੜੇ ਦਾ ਹਮਲਾ ਮਤਲਬ ਵੀ ਨਜ਼ਰ ਆਉਂਦਾ ਤਾਂ ਖੇਤੀਬਾੜੀ ਵਿਭਾਗ ਦੇ ਨਾਲ ਮਤਲਬ ਸੰਪਰਕ ਕਰਕੇ ਉਹਦੀ ਦਵਾਈ ਦੀ ਪ੍ਰੋਪਰ ਸਪਰੇਅ ਕੀਤੀ। ਜੋ ਅੰਨਦਾਤਾ ਵਾਧੂ ਖਰਚ ਦੇ ਕਾਰਨ ਖੁਦਕੁਸ਼ੀਆਂ ਦੇ ਰਾਹ ਵੱਲ ਤੁਰ ਪਿਆ ਹੈ, ਉਹ ਖੇਤੀਬਾੜੀ ਦੇ ਨਵੇਂ ਢੰਗ ਤਰੀਕੇ ਅਪਣਾ ਕੇ ਦੇਸ਼ ਦਾ ਢਿੱਡ ਭਰ ਸਕੇ। ਵਧੇਰੇ ਖਬਰਾਂ ਦੇ ਲਈ ਤੁਸੀਂ ਬਣੇ ਰਹੋ ਅਜੀਤ ਵੈਬ ਟੀਵੀ ਦੇ ਨਾਲ।